ਓਨਟਾਰੀਓ ਦੇ ਵਿੱਚ ਜੇ ਤੁਹਾਡੇ ਕੋਲ ਫੁੱਲ ਡਰਾਈਵਿੰਗ ਲਾਇਸੈਂਸ ਆ, ਜੀ ਲਾਇਸੈਂਸ ਆ ਜਾਂ ਫਿਰ ਟਰੈਕਟਰ ਟ੍ਰੇਲਰ ਦਾ AZ ਲਾਇਸੈਂਸ ਆ, 5 ਸਾਲਾਂ ਬਾਅਦ ਤੁਹਾਨੂੰ ਰਿਨਿਊ ਕਰਾਉਣਾ ਪਏ ਕੋਲ ਜੀ ਲਾਇਸੈਂਸ ਆ ਉਹ ਤਾਂ ਸਿੱਧਾ ਜਾ ਕੇ ਤੁਸੀਂ ਸਰਵਿਸ ਓਨਟਾਰੀਓ ਜਾਂ ਫਿਰ ਜਿਹੜਾ ਡਰਾਈਵ ਟੈਸਟ ਆ ਉੱਥੇ ਸਿੰਪਲੀ ਰਿਨਿਊ ਕਰਾ ਸਕਦੇ ਹੋ। ਬਟ ਹਾਂ, ਜੇ ਤੁਹਾਡੇ ਕੋਲ ਟਰੈਕਟਰ ਟ੍ਰੇਲਰ ਦਾ AZ ਲਾਇਸੈਂਸ ਆ ਤਾਂ ਉਹਦੇ ਨਾਲ ਤੁਹਾਨੂੰ ਆਪਣੀਆਂ ਏਅਰ ਬ੍ਰੇਕਾਂ ਦਾ ਜਿਹੜਾ ਸਰਟੀਫਿਕੇਟ ਰਿਨਿਊ ਕਰਾਉਣਾ ਪੈਂਦਾ 5 ਸਾਲ ਬਾਅਦ। ਸੋ ਪਹਿਲਾਂ ਕੀ ਹੁੰਦਾ ਸੀਗਾ, ਤੁਹਾਨੂੰ ਜਾਣਾ ਪੈਂਦਾ ਸੀਗਾ, ਕਲਾਸ ਲਾਉਣੀ ਪੈਂਦੀ ਸੀ ਫਿਜ਼ੀਕਲੀ ਇਨ ਪਰਸਨ, ਫਿਰ ਕਿਤੇ ਜਾ ਕੇ ਏਅਰ ਬ੍ਰੇਕਾਂ ਦਾ ਤੁਹਾਨੂੰ ਮਿਲਦਾ ਸੀਗਾ, ਹੈ ਨਾ, ਲਾਇਸੈਂਸ ਰਿਨਿਊ ਕਰਾਉਣ ਤੋਂ ਪਹਿਲਾਂ। ਬਟ ਰੀਸੈਂਟਲੀ ਸਪਟੈਂਬਰ ਦੇ ਵਿੱਚ MTO ਨੇ ਉਹ ਔਨਲਾਈਨ ਕਰਤਾ, ਸੋ ਦੈਟ ਤੁਸੀਂ ਘਰੇ ਬਹਿ ਕੇ ਔਨਲਾਈਨ ਉਹ ਮਡਿਊਲ ਪੂਰਾ ਕਰਕੇ ਆਪਦੀ AZ ਟ੍ਰੇਨਿੰਗ ਜਿਹੜਾ ਸਰਟੀਫਿਕੇਟ ਮਿਲਦਾ ਉਹ ਐਕਸੈਸ ਕਰ ਸਕਦੇ। ਦੈਨ ਤੁਸੀਂ ਜਾ ਕੇ ਬ੍ਰੈਂਪਟਨ ਡਰਾਈਵ ਟੈਸਟ ਜਾਂ ਫਿਰ ਕਿਤੇ ਵੀ ਡਰਾਈਵ ਟੈਸਟ 'ਤੇ ਜਾ ਕੇ ਆਪਦਾ AZ ਲਾਇਸੈਂਸ ਰਿਨਿਊ ਕਰਾ ਸਕਦੇ। ਸੋ ਤੁਹਾਡਾ ਵੀ ਹੋ ਸਕਦਾ ਕਈਆਂ ਦਾ ਰਿਨਿਊਅਲ ਆਇਆ ਹੋਵੇ, ਮੇਰਾ ਰੀਸੈਂਟਲੀ ਆਇਆ, ਸੋ ਉਹਦੇ ਬਾਰੇ ਗੱਲ ਕਰਦੇ ਵੀ AZ ਲਾਇਸੈਂਸ ਦੇ ਵਿੱਚ ਜਿਹੜਾ ਏਅਰ ਬ੍ਰੇਕ ਆ ਉਹਦਾ ਰਿਨਿਊਅਲ ਕਿਵੇਂ ਹੁੰਦਾ ਔਨਲਾਈਨ। ਸੋ ਸਭ ਤੋਂ ਪਹਿਲਾਂ ਤੁਸੀਂ ਗੂਗਲ ਦੇ ਉੱਪਰ ਸਰਚ ਕਰਨਾ ਏਅਰ ਬ੍ਰੇਕ ਟ੍ਰੇਨਿੰਗ ਮਡਿਊਲ, ਦੈਨ MTO ਦੀ ਏਅਰ ਬ੍ਰੇਕਸ ਵਾਲੀ ਸਕਿੱਲ ਪਾਸ ਵਾਲੀ ਵੈਬਸਾਈਟ ਖੁੱਲ੍ਹ ਜੂਗੀ ਜਿਹਨੂੰ ਤੁਸੀਂ ਅੱਗੇ ਜਾ ਕੇ ਓਪਨ ਕਰਨਾ। ਜਦੋਂ ਤੁਸੀਂ ਓਪਨ ਕਰ ਲਓਗੇ ਸਭ ਤੋਂ ਨੀਚੇ ਜਾ ਕੇ ਸਕਰੋਲ ਡਾਊਨ ਕਰਨਾ ਗਾ, ਸਕਰੋਲ ਡਾਊਨ ਦੇ ਨੀਚੇ ਕਰੋਗੇ ਤਾਂ ਤੁਹਾਨੂੰ ਦਿਖੂਗਾ ਨਿਊ ਲਰਨਰ ਰਜਿਸਟਰੇਸ਼ਨ, ਇੱਥੇ ਤੁਸੀਂ ਜਾ ਕੇ ਰਜਿਸਟਰ ਕਰਨਾ। ਰਜਿਸਟ੍ਰੇਸ਼ਨ ਪੇਜ ਦੇ ਉੱਤੇ ਜੇ ਤੁਸੀਂ ਜਾਓਗੇ ਤਾਂ ਤੁਹਾਡੇ ਕੋਲ ਆਪਸ਼ਨ ਆ ਜਾਣਗੇ ਆਲ ਪ੍ਰੋਗਰਾਮਸ, ਜਿਹਦੇ ਵਿੱਚ ਨੀਚੇ ਸਕਰੋਲ ਡਾਊਨ ਕਰੇ ਤੇ ਆਪਸ਼ਨ ਆਉਂਦਾ ਗਾ ਏਅਰ ਬ੍ਰੇਕਸ ਰਿਫਰੈਸ਼ਰ ਟ੍ਰੇਨਿੰਗਸ ਫੋਰ ਕਲਾਸ A ਲਾਇਸੈਂਸ ਹੋਲਡਰ, ਤੁਸੀਂ ਉਹਦੇ ਉੱਪਰ ਕਲਿੱਕ ਕਰਨਾ ਗਾ। ਜਦੋਂ ਉਹਨੂੰ ਕਲਿੱਕ ਕਰੋਗੇ ਤਾਂ ਅੱਗੇ MTO ਵੱਲੋਂ ਟ੍ਰੇਨਿੰਗ ਆ ਜੂਗੀ ਜਿਹੜੀ ਤੁਸੀਂ ਸਟਾਰਟ ਕਰਨੀ ਆ। ਮਾਈ ਟ੍ਰੇਨਿੰਗ ਨੈਕਸਟ 'ਤੇ ਕਲਿੱਕ ਕਰੋਗੇ, ਉਸ ਤੋਂ ਬਾਅਦ ਤੁਸੀਂ ਆਪਣੇ ਕ੍ਰੈਡੈਂਸ਼ੀਅਲਸ ਭਰ ਕੇ, ਕਿਉਂਕਿ ਹੁਣ ਇੱਥੇ ਲੌਗਇਨ ਨਹੀਂ ਹੈਗਾ, ਤੁਸੀਂ ਨੀਚੇ ਜਾ ਕੇ ਆਪਦਾ ਕ੍ਰੀਏਟ ਅਕਾਊਂਟ ਕਰ ਦੇਣਾ। ਕ੍ਰੀਏਟ ਅਕਾਊਂਟ ਭਰਨ ਵੇਲੇ ਇੱਕ ਗੱਲ ਦਾ ਜ਼ਰੂਰ ਧਿਆਨ ਰੱਖਿਓ ਵੀ ਆਪਦਾ ਈਮੇਲ ਐਡਰੈਸ, ਫਸਟ ਨੇਮ ਅਤੇ ਲਾਸਟ ਨੇਮ ਸਹੀ ਭਰਨਾ ਬਹੁਤ ਜ਼ਰੂਰੀ ਆ, ਕਿਉਂਕਿ ਜੋ ਤੁਸੀਂ ਡਰਾਈਵ ਟੈਸਟ ਜਾਓਗੇ ਤਾਂ ਉਹਨਾਂ ਨੇ ਇਹੀ ਸਰਟੀਫਿਕੇਟ ਦੇ ਉੱਪਰ ਤੁਹਾਡਾ ਨਾਮ ਤੁਹਾਡੇ ਲਾਇਸੈਂਸ ਨਾਲ ਮੈਚ ਕਰਨਾ। ਮੈਨੂੰ ਜਦੋਂ ਤੁਸੀਂ ਇੱਕ ਵਾਰੀ ਅਕਾਊਂਟ ਕ੍ਰੀਏਟ ਕਰ ਲਿਆ ਐਂਡ ਸਾਈਨ ਇਨ ਕਰ ਲਿਆ ਤਾਂ ਐਵੇਂ ਦਾ ਕੁਝ ਆ ਜਾਊਗਾ ਸਟਾਰਟ ਲਰਨਿੰਗ। ਸਟਾਰਟ ਲਰਨਿੰਗ ਤੋਂ ਬਾਅਦ ਜਦੋਂ ਤੁਸੀਂ ਕਲਿੱਕ ਕਰੋਗੇ ਤੁਹਾਡੇ ਤੋਂ ਇਹ ਵੈਰੀਫਿਕੇਸ਼ਨ ਕਰੂਗਾ, ਇੱਕ ਤਾਂ ਤੁਹਾਡੀ ਫੇਸ ID ਲੱਗੂਗੀ, ਮਤਲਬ ਤੁਹਾਡੇ ਫੇਸ ਦੀ ਪਿਕਚਰ ਲਊਗਾ, ਦੂਜਾ ਤੁਹਾਡੇ ਲਾਇਸੈਂਸ ਦੀ ਫੋਟੋ ਲਊਗਾ, ਇਹ AI ਨਾਲ ਤੁਹਾਡੀ ਆਈਡੈਂਟੀਫਿਕੇਸ਼ਨ ਵੈਰੀਫਾਈ ਕਰਦੇ ਨੇਗੇ। ਸੋ ਆਪਦੀ ਲਾਇਸੈਂਸ ਆਪਦੇ ਕੋਲ ਰੱਖਿਓ ਵੈਰੀਫਿਕੇਸ਼ਨ ਲਈ। 13 ਜਦੋਂ ਚੀਜ਼ਾਂ ਸਾਰੀਆਂ ਡਨ ਹੋ ਗਈਆਂ ਫਿਰ ਤੁਹਾਡਾ ਔਨਲਾਈਨ ਮਡਿਊਲ ਸ਼ੁਰੂ ਹੋ ਜਾਊਗਾ, ਜਿਹਦੇ ਵਿੱਚ ਤੁਹਾਡੀ ਟ੍ਰੇਨਿੰਗ ਹੋਊਗਾ। ਸਿੰਪਲੀ ਮਡਿਊਲ 10-12 ਵੀਡੀਓਜ਼ ਨੇ ਜੋ ਏਅਰ ਬ੍ਰੇਕਸ ਬਾਰੇ ਨੇਗੇ, ਉਹ ਤੁਸੀਂ ਦੇਖਣੀਆਂ ਨੇ ਘੰਟੇ ਡੇਢ ਘੰਟੇ ਦੇ ਵਿੱਚ। ਜਦੋਂ ਸਾਰਾ ਕੁਝ ਡਨ ਹੋ ਗਿਆ ਕੁਝ ਇਸ ਤਰ੍ਹਾਂ ਦਾ ਤੁਹਾਡੇ ਕੋਲ ਆਪਸ਼ਨ ਆਜੂਗਾ ਮਾਈ ਸਰਟੀਫਿਕੇਟਸ, ਮਾਈ ਸਰਟੀਫਿਕੇਟਸ 'ਚ ਜਾ ਕੇ ਅੱਗੇ ਕਲਿੱਕ ਕਰੋਗੇ ਤਾਂ ਤੁਹਾਡੇ ਕੋਲ ਉਹ ਸਰਟੀਫਿਕੇਟਸ ਪ੍ਰੀਵਿਊ ਕਰਨ ਦਾ ਜਾਂ ਡਾਊਨਲੋਡ ਕਰਨ ਦਾ ਆਪਸ਼ਨ ਆਜੂਗਾ। ਸਿੰਪਲੀ ਉਹ ਜਦੋਂ ਡਾਊਨਲੋਡ ਕਰ ਲਿਆ ਤਾਂ ਤੁਸੀਂ ਬ੍ਰੈਂਪਟਨ ਡਰਾਈਵ ਟੈਸਟ ਜਾਂ ਕਿਤੇ ਵੀ ਡਰਾਈਵ ਟੈਸਟ 'ਚ ਜਾ ਕੇ ਉਹ ਦਿਖਾ ਕੇ ਆਪਦਾ AZ ਦਿਓਗੇ। ਸੋ ਮੈਨੂੰ ਲੱਗਦਾ ਵੀ ਤੁਹਾਡੇ ਲਈ ਹੈਲਪਫੁਲ ਹੋਊਗੀ, ਜੇ ਕੋਈ ਡਾਊਟ ਹੋਇਆ ਤਾਂ ਤੁਸੀਂ ਕਮੈਂਟ ਕਰ ਦਿਓ, ਆਪਾਂ ਫਿਰ ਤੁਹਾਨੂੰ ਦੱਸ ਦਾਂਗੇ। ਕੋਈ ਚੀਜ਼ ਦਾ ਡਾਊਟ ਹੋਇਆ ਤਾਂ ਕਮੈਂਟ ਕਰ ਸਕਦੇ ਹੋ। ਅੱਗੇ ਹੋਰ ਇਨਫੋਰਮੇਟਿਵ ਵੀਡੀਓਜ਼ ਜਾਂ ਫਿਰ ਮੂਵੀ ਰਿਵਿਊਜ਼ ਲਈ ਪੋਲਰ ਕਲਿਕਸ ਨੂੰ ਜ਼ਰੂਰ ਫੋਲੋ ਕਰ ਲਿਓ ਜੀ।